ਹੈਲੋ ਫਰੈਂਡਸ ਵੈਲਕਮ ਟੂ ਆਇਲਟਸ ਬੈਂਡ ਬੂਸਟਰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਕੰਪਲੈਕਸ ਸੈਂਟੈਂਸਸ ਨੂੰ ਅਸੀਂ ਕਿਵੇਂ ਬਣਾ ਸਕਦੇ ਹਾਂ। ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਆਇਲਟਸ ਦੇ ਲਈ। ਜਿਹੜੇ ਵੀ ਬੱਚੇ ਆਇਲਟਸ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਸਟੂਡੈਂਟਸ ਜੋ ਵੀ ਆਇਲਟਸ ਦੇ ਨੇ, ਉਹਨਾਂ ਨੂੰ ਪਤਾ ਹੈ ਕਿ ਹਾਇਰ ਬੈਂਡ ਸਕੋਰ ਅਚੀਵ ਕਰਨ ਦੇ ਲਈ ਮੀਨਸ 7+ ਜਾਣ ਦੇ ਲਈ ਤੁਹਾਨੂੰ ਵੈਰਾਈਟੀ ਆਫ ਕੰਪਲੈਕਸ ਸੈਂਟੈਂਸਸ ਯੂਜ਼ ਕਰਨੇ ਹੁੰਦੇ ਆ, ਰਾਈਟ। ਐਂਡ ਮੋਸਟ ਆਫ ਦਾ ਟਾਈਮ ਅਸੀਂ ਉਹਦੇ ਵਿੱਚ ਗਲਤੀ ਕਰ ਜਾਂਦੇ ਹਾਂ, ਠੀਕ ਹੈ। ਉਹਨਾਂ ਨੂੰ ਬਣਾਉਣ ਦਾ ਤਰੀਕਾ ਕੀ ਹੈ? ਤੁਸੀਂ ਕਿੱਦਾਂ ਈਜ਼ੀਲੀ ਸਟ੍ਰੈਟਜੀ ਕੀ ਹੈ? ਮੈਂ ਅੱਜ ਇਸ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਨੀ ਹੈ ਤੁਹਾਡੇ ਨਾਲ। ਸੋ ਵਾਚ ਟਿਲ ਦ ਐਂਡ। ਬਟ ਅੱਗੇ ਜਾਣ ਤੋਂ ਪਹਿਲਾਂ ਪਲੀਜ਼ ਡੂ ਸਬਸਕ੍ਰਾਈਬ ਟੂ ਮਾਈ ਚੈਨਲ ਐਂਡ ਜੇ ਤੁਹਾਨੂੰ ਪਸੰਦ ਆਉਂਦੀ ਹੈ, ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਡੂ ਸ਼ੇਅਰ ਇਟ ਵਿਦ ਯੋਰ ਫਰੈਂਡਸ ਐਂਡ ਕਮੈਂਟ ਕਰਕੇ ਮੈਨੂੰ ਦੱਸਣਾ ਨਾ ਭੁੱਲਣਾ। ਕਰੀਏ ਸ਼ੁਰੂ ਜੀ, ਲੈਟਸ ਸਟਾਰਟ। ਤੁਹਾਨੂੰ ਸਭ ਨੂੰ ਪਤਾ ਹੈ ਕੰਪਲੈਕਸ ਸੈਂਟੈਂਸ ਕੀ ਹੁੰਦਾ ਹੈ। ਇੱਕ ਕੰਪਲੈਕਸ ਸੈਂਟੈਂਸ ਨੂੰ ਬਣਾਉਣ ਦੇ ਲਈ ਸਾਡੇ ਕੋਲ ਇੰਡੀਪੈਂਡੈਂਟ ਕਲੌਜ਼ ਹੁੰਦਾ ਹੈ, ਡਿਪੈਂਡੈਂਟ ਕਲੌਜ਼ ਹੁੰਦਾ ਹੈ ਔਰ ਅਸੀਂ ਕੰਜੰਕਸ਼ਨ ਯੂਜ਼ ਕਰਦੇ ਹਾਂ, ਰਾਈਟ। ਇਹਨਾਂ ਤਿੰਨਾਂ ਚੀਜ਼ਾਂ ਨੂੰ ਕਰੈਕਟਲੀ ਯੂਜ਼ ਕਰਕੇ ਅਸੀਂ ਇੱਕ ਕੰਪਲੈਕਸ ਸੈਂਟੈਂਸ ਬਣਾ ਦਿੰਦੇ ਹਾਂ। ਇਹਨਾਂ ਦੀ ਡਿਟੇਲ ਦੇ ਵਿੱਚ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਜਾ ਰਹੀ ਹਾਂ ਬਿਕਾਜ਼ ਇਟਸ ਅ ਵਾਸਟ ਟੌਪਿਕ, ਕਾਫੀ ਵੱਡਾ ਟੌਪਿਕ ਹੈ। ਅੱਜ ਦੀ ਵੀਡੀਓ ਅਸੀਂ ਫੋਕਸ ਕਰ ਰਹੇ ਹਾਂ ਕਿ ਕੰਪਲੈਕਸ ਸੈਂਟੈਂਸ ਬਣਾਉਣਾ ਕਿਵੇਂ ਹੈ। ਵੈਨ ਵੀ ਨੋ, ਸਾਨੂੰ ਗ੍ਰਾਮੈਟਿਕਲੀ ਪਤਾ ਹੈ ਕਿ ਕਰੈਕਟ ਸੈਂਟੈਂਸ ਕਿਵੇਂ ਬਣਦਾ ਹੈ, ਸੋ ਅਸੀਂ ਅੱਗੇ ਉਹਨੂੰ ਕਿਵੇਂ ਬਣਾ ਸਕਦੇ ਹਾਂ। ਸੋ ਪਹਿਲਾ ਤਰੀਕਾ ਹੈ ਐਡ ਡਿਟੇਲਸ ਟੂ ਯੋਰ ਸਿੰਪਲ ਸੈਂਟੈਂਸ। ਇਹਦਾ ਮਤਲਬ ਹੈ ਕਿ ਤੁਸੀਂ ਜਿਹੜਾ ਸਿੰਪਲ ਸੈਂਟੈਂਸ ਬਣਾਇਆ ਹੋਇਆ ਹੈ ਜਾਂ ਤੁਹਾਡੇ ਕੋਲ ਇੱਕ ਕੋਈ ਵੀ ਆਈਡੀਆ ਹੈ ਸਿੰਪਲ ਸੈਂਟੈਂਸ ਦਾ, ਤੁਸੀਂ ਉਹ ਸਿੰਪਲ ਸੈਂਟੈਂਸ ਦੇ ਵਿੱਚ ਆਪਣੀ ਕੋਈ ਡਿਟੇਲ ਐਡ ਕਰ ਦਿਓ। ਉਹ ਡਿਟੇਲ ਕਿੱਦਾਂ ਲੱਭਣੀ ਹੈ? ਤੁਸੀਂ ਜੋ ਵੀ ਤੁਹਾਡਾ ਆਈਡੀਆ ਹੈ ਉਹਦੇ ਲਈ ਤੁਸੀਂ ਕੁਐਸਚਨ ਕਰੋ ਆਪਣੇ ਆਪ ਨੂੰ ਐਂਡ ਉਹਦੇ ਆਨਸਰਸ ਦੇਖੋ ਕਿ ਵਾਈ ਇਜ਼ ਇਟ ਸੋ, ਇਹ ਇੱਦਾਂ ਕਿਉਂ ਹੈ, ਹਾਊ, ਵੇਅਰ, ਵੈਨ। ਇਹ ਸਾਰੇ ਕੁਐਸਚਨਸ ਜਦੋਂ ਤੁਸੀਂ ਆਨਸਰ ਕਰੋਗੇ ਤਾਂ ਤੁਹਾਨੂੰ ਕੁਛ ਨਾ ਕੁਛ ਉਸ ਸਿੰਪਲ ਸੈਂਟੈਂਸ ਦੇ ਰਿਲੇਟਿਡ, ਉਸ ਸਬਜੈਕਟ ਦੇ ਰਿਲੇਟਿਡ ਤੁਹਾਨੂੰ ਡਿਟੇਲ ਮਿਲੇਗੀ। ਉਸ ਡਿਟੇਲ ਨੂੰ ਤੁਸੀਂ ਆਪਣੇ ਸਿੰਪਲ ਸੈਂਟੈਂਸ ਦੇ ਵਿੱਚ ਇਨਕੋਰਪੋਰੇਟ ਕਰੋ ਐਂਡ ਇੱਕ ਕੰਪਲੈਕਸ ਸੈਂਟੈਂਸ ਬਣਾ ਸਕਦੇ ਹੋ। ਐਗਜ਼ਾਮਪਲ ਦੇਖੋ ਤੁਸੀਂ, ਪੀਪਲ ਮੂਵ ਟੂ ਅਰਬਨ ਏਰੀਆਜ਼। ਇਹ ਇੱਕ ਸਿੰਪਲ ਸੈਂਟੈਂਸ ਹੈ, ਰਾਈਟ। ਇਹਨੂੰ ਕੰਪਲੈਕਸ ਸੈਂਟੈਂਸ ਬਣਾਉਣ ਦੇ ਲਈ, ਡਿਟੇਲ ਐਡ ਕਰਨ ਦੇ ਲਈ ਅਸੀਂ ਕਿਵੇਂ ਕਰ ਸਕਦੇ ਹਾਂ? ਵੀ ਥਾਟ ਆਫ ਵਾਈ, ਠੀਕ ਹੈ। ਮੈਂ ਤੁਹਾਨੂੰ ਵਾਈ ਦੀ ਐਗਜ਼ਾਮਪਲ ਦੇ ਰਹੀ ਹਾਂ। ਮੈਂ ਇਹਨੂੰ ਕੰਪਲੈਕਸ ਸੈਂਟੈਂਸ ਇਸ ਹਿਸਾਬ ਨਾਲ ਬਣਾਇਆ, ਪੀਪਲ ਮੂਵ ਟੂ ਅਰਬਨ ਏਰੀਆਜ਼ ਬਿਕਾਜ਼ ਆਫ ਬੈਟਰ ਜੌਬ ਅਪਰਚੁਨਿਟੀਜ਼ ਐਂਡ ਹਾਇਰ ਲਿਵਿੰਗ ਸਟੈਂਡਰਡਸ ਆਫ ਲਿਵਿੰਗ। ਮਤਲਬ ਅਸੀਂ ਉਹਦੇ ਨਾਲ ਉਹਦਾ ਰੀਜ਼ਨ ਐਡ ਕਰਤਾ। ਰੀਜ਼ਨ ਐਡ ਕਰਨ ਦੇ ਲਈ ਅਸੀਂ ਕੀ ਕੰਜੰਕਸ਼ਨਸ ਯੂਜ਼ ਕਰਦੇ ਹਾਂ? ਬਿਕਾਜ਼ ਆਫ, ਰਾਈਟ। ਜਾਂ ਇਹਨੂੰ ਤੁਸੀਂ ਹੋਰ ਕਿਸ ਤਰ੍ਹਾਂ ਲਿਖ ਸਕਦੇ ਹੋ? ਇਨ ਆਰਡਰ ਟੂ ਅਵੇਲ better job opportunities and higher standards of living, people tend to move to the urban areas. ਸੋ ਇਹਨਾਂ ਦੋ ਤਰੀਕਿਆਂ ਦੇ ਨਾਲ ਤੁਸੀਂ ਉਹਦਾ ਰੀਜ਼ਨ ਐਡ ਕਰ ਦਿੱਤਾ ਹੈ ਔਰ ਆਪਣੇ ਸਿੰਪਲ ਸੈਂਟੈਂਸ ਨੂੰ ਤੁਸੀਂ ਕੰਪਲੈਕਸ ਬਣਾਤਾ ਹੈ। ਯੂ ਆਰ ਐਡਿੰਗ ਮੋਰ ਇਨਫੋਰਮੇਸ਼ਨ ਟੂ ਯੋਰ ਸੈਂਟੈਂਸ। ਜਦੋਂ ਤੁਸੀਂ ਇਨ ਆਰਡਰ ਟੂ ਦੇ ਨਾਲ ਸਟਾਰਟ ਕਰਨਾ, ਜਦੋਂ ਤੁਹਾਡਾ ਕੰਜੰਕਸ਼ਨ ਤੁਸੀਂ ਜੋ ਵੀ ਯੂਜ਼ ਕਰ ਰਹੇ ਹੋ ਉਹ ਤੁਸੀਂ ਬਿਗਿਨਿੰਗ ਦੇ ਵਿੱਚ ਲਗਾ ਰਹੇ ਹੋ, ਤਾਂ ਡੂ ਨਾਟ ਫੋਰਗੇਟ ਟੂ ਯੂਜ਼ ਕੌਮਾ। ਪੰਚੁਏਸ਼ਨ ਦਾ ਧਿਆਨ ਤੁਸੀਂ ਪਲੀਜ਼ ਜ਼ਰੂਰ ਰੱਖਣਾ, ਠੀਕ ਹੈ। ਲੈਟਸ ਮੂਵ ਅਹੈਡ। ਕੰਪਲੈਕਸ ਸੈਂਟੈਂਸ ਬਣਾਉਣ ਦੇ ਲਈ ਦੂਸਰਾ ਤਰੀਕਾ ਹੈ ਕਿ ਤੁਸੀਂ ਸੈਂਟੈਂਸ ਦੀ ਬਿਗਿਨਿੰਗ ਨੂੰ ਹੀ ਚੇਂਜ ਕਰ ਦਿਓ, ਠੀਕ ਹੈ। ਤੁਸੀਂ ਕੋਈ ਇੱਦਾਂ ਦਾ ਫਰੇਜ਼ ਉਹਦੀ ਬਿਗਿਨਿੰਗ ਦੇ ਵਿੱਚ ਐਡ ਕਰ ਦਿਓ ਤੇ ਕੰਪਲੈਕਸ ਸੈਂਟੈਂਸ ਬਣਾ ਸਕਦੇ ਹੋ। ਫॉर ਐਗਜ਼ਾਮਪਲ, ਇਟ ਇਜ਼ ਕੁਆਇਟ ਐਵੀਡੈਂਟ ਦੈਟ this। ਇਸ ਤੋਂ ਬਾਅਦ ਤੁਸੀਂ ਆਪਣਾ ਆਈਡੀਆ ਐਕਸਪਲੇਨ ਕਰ ਦਿਓ। ਇਟ ਇਜ਼ ਵੈਲ ਨੋਨ that, ठीक है। Example है, it's quite evident that the people tend to move to the urban areas to avail better work options and higher living standards. So ਇਹਦੇ ਵਿੱਚ ਅਸੀਂ ਬਿਗਿਨਿੰਗ ਦੇ ਵਿੱਚ ਸੈਂਟੈਂਸ ਦੀ ਸਟਾਰਟਿੰਗ ਦੇ ਵਿੱਚ ਹੀ ਅਸੀਂ ਫਰੇਜ਼ ਐਡ ਕਰ ਦਿੱਤਾ ਹੈ ਤੇ ਉਹਨੂੰ ਅੱਗੇ ਐਕਸਪਲੇਨ ਕਰਤਾ ਹੈ, ਰਾਈਟ। ਨੈਕਸਟ ਇਜ਼ ਐਡ ਰਿਲੇਟਿਵ ਕਲੌਜ਼ਸ। ਰਿਲੇਟਿਵ ਕਲੌਜ਼ ਐਡ ਕਰਕੇ ਤੁਸੀਂ ਕਾਫੀ ਇਨਫੋਰਮੇਸ਼ਨ ਆਪਣੇ ਸੈਂਟੈਂਸ ਦੇ ਵਿੱਚ ਐਡ ਕਰ ਸਕਦੇ ਹੋ ਤੇ ਇਹਦੇ ਨਾਲ ਤੁਹਾਡਾ ਸੈਂਟੈਂਸ ਕਾਫੀ ਇਨਫੋਰਮੇਟਿਵ ਐਂਡ ਇੰਪ੍ਰੈਸਿਵ ਹੋ ਸਕਦਾ ਹੈ। ਰਿਲੇਟਿਵ ਕਲੌਜ਼ ਇਜ਼ ਨਥਿੰਗ ਬਟ ਰਿਲੇਟਿਵ ਪ੍ਰੋਨਾਊਨਸ। ਤੁਸੀਂ ਰਿਲੇਟਿਵ ਪ੍ਰੋਨਾਊਨਸ ਬਾਰੇ ਪੜ੍ਹਿਆ ਹੋਏਗਾ। ਫॉर ਐਗਜ਼ਾਮਪਲ, ਹੂ, ਵਿਚ, ਦੈਟ, whom, ਠੀਕ ਹੈ। ਇਹ ਸਾਰੇ ਕੁਝ ਰਿਲੇਟਿਵ ਪ੍ਰੋਨਾਊਨਸ ਹੈ ਜਿਨ੍ਹਾਂ ਨਾਲ ਤੁਸੀਂ
ਐਡੀਸ਼ਨਲ ਇਨਫੋਰਮੇਸ਼ਨ ਐਡ ਕਰਕੇ ਆਪਣੇ ਸੈਂਟੈਂਸ ਨੂੰ ਕੰਪਲੈਕਸ ਸੈਂਟੈਂਸ ਬਣਾ ਸਕਦੇ ਹੋ। ਫॉर एग्जांपल, it is quite evident that the people, ਇੱਥੇ ਕੋਮਾ ਲੱਗੇਗਾ ਇਸ ਤੋਂ ਬਾਅਦ ਰਿਲੇਟਿਵ ਕਲੌਜ਼ ਸ਼ੁਰੂ ਹੋਣ ਤੋਂ ਪਹਿਲਾਂ ਔਰ ਜਿੱਥੇ ਉਹ ਕਲੌਜ਼ ਖਤਮ ਹੁੰਦਾ ਤੁਸੀਂ ਉੱਥੇ ਕੋਮਾ ਲਗਾਉਣਾ ਹੈ, comma, who have little or no job opportunities in their hometowns tend to move to the urban regions to avail better work options and higher living standards। ठीक है जी। रिलेटिव क्लॉज ऐड करके ਤੁਸੀਂ ਜ਼ਿਆਦਾ ਇਨਫੋਰਮੇਸ਼ਨ ऐड कर सकते हो और अपने कॉम्प्लेक्स सेंटेंस स्ट्रक्चर बना सकते हो which is very informative and very easy to form। okay, next idea is to add multiple subordinate clauses। मतलब ਇੱਕੋ sentence ਦੇ ਵਿੱਚ ਤੁਸੀਂ multiple clauses ऐड कर सकते हो। for example, it is quite evident that the people who have little or no job opportunities in their hometowns tend to move to the urban regions। ਇਸ ਤੋਂ ਪਹਿਲਾਂ ਅਸੀਂ ਇੱਥੇ ਤੱਕ ਦੇਖਿਆ ਸੀ। ਹੁਣ ਨੈਕਸਟ ਲੈਵਲ ਦਾ ਸੈਂਟੈਂਸ ਬਣਾਉਣ ਦੇ ਲਈ ਤੁਸੀਂ ਅਰਬਨ ਰੀਜਨ ਕੀ ਹੈ, ਰਾਈਟ, ਉਹਦੇ ਲਈ ਤੁਸੀਂ ਕੁਝ ਐਡ ਕਰੋ, comma, again using the relative clause only, which are more developed and equipped with all amenities, again comma, to avail better work options and higher living standards। ਦੇਖੋ ਤੁਸੀਂ ਇਹਦੇ ਵਿੱਚ ਮਲਟੀਪਲ ਕਲੌਜ਼ਸ ਐਡ ਕਰ ਲਏ ਹੈ, ਗ੍ਰਾਮਰ ਐਂਡ ਪੰਚੁਏਸ਼ਨ ਠੀਕ ਰੱਖਦੇ ਹੋ ਜੇ ਤਾਂ ਤੁਸੀਂ ਕਿੰਨੀ ਜ਼ਿਆਦਾ ਇਨਫੋਰਮੇਸ਼ਨ ਇੱਥੇ ਦੇ ਸਕਦੇ ਹੋ। ਸੋ ਦਿਸ ਇਜ਼ ਦ ਵੇ ਇਨ ਵਿਚ ਯੂ ਕੈਨ ਯੂਜ਼ ਦ complex these clauses to make the complex sentences। ਇਹ ਬਹੁਤ ਹੀ ਈਜ਼ੀ ਔਰ ਵਧੀਆ ਤਰੀਕੇ ਹੈ ਜਿਹਦੇ ਨਾਲ ਤੁਸੀਂ ਕੰਪਲੈਕਸ ਸੈਂਟੈਂਸ ਬਣਾ ਕੇ ਆਪਣੇ ਬੈਂਡ ਸਕੋਰ ਹਾਇਰ ਕਰ ਸਕਦੇ ਹੋ। ठीक है, इन्हों प्लीज़ अपनी राइटिंग ਦੇ ਵਿੱਚ ਜ਼ਰੂਰ ਇਨਕੋਰਪੋਰੇਟ ਕਰਿਓ, ਟਰਾਈ ਇਟ, ਪ੍ਰੈਕਟਿਸ ਕਰੋ, ਇਹਨਾਂ ਨਾਲ ਤੁਹਾਡੇ ਰਾਈਟਿੰਗ ਦੇ ਸਕੋਰ ਜ਼ਰੂਰ ਇਨਕਰੀਜ਼ ਹੋਣਗੇ। ਆਈ ਥਿੰਕ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਸੀ, ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਦੱਸੋ, ਸ਼ੇਅਰ ਕਰੋ, ਲਾਈਕ ਕਰੋ। ਥੈਂਕ ਯੂ ਸੋ ਮਚ।